उस तो बाद गुरु ग्रंथ साहब का मान करने वाले लोगों को सजावां दवाउण वास्ते पक्का मोर्चा लाने की लोड़ पई। जबकि वोटां तो पहला ये चुटकी भी आउंदे सी, चुटकी भी असीं इदां फड़ के अंदर दे देंगे। हुण 11 महीने हो गए लॉ एंड ऑर्डर सिद्धू मूसे वाला भेट चढ़िया, पंजाब दे विच कैसी दुर्दशा। खबर लिंदे लुधियाने तो। लुधियाना पहुंचन ते पार्टी वर्करां दे वलों सिमरनजीत सिंह बैंस दा कीता गया स्वागत। जबर जिना मामले विच बरनाला जेल च सन बंद, जमानत ते होए ने रिहा। लोक इंसाफ पार्टी दे प्रमुख ते साबका विधायक सिमरनजीत सिंह बैंस अज बरनाला जेल तो जमानत ते रिहा होके लुधियाने पहुंचे, जिथे पार्टी वर्करां वलों उन्हां दा स्वागत कीता गया। इस दौरान उन्होंने पंजाब सरकार ते जम के शब्दी हमले कीते ने। प्रेस नूं संबोधित करदिया होया सिमरनजीत सिंह बैंस ने कहा कि उन्हां नूं अदालत ते पूरा यकीन सी अते ओ मानयोग अदालत दा सन्मान करदे हन। उन्हां ने कहा कि अज रिहा हुंदे ही उन्हां ने फेसबुक पेज ते एक अज्ञात वालों उन्हां नूं धमकी भी दित्ती गई है, जिसकी शिकायत उन्हां ने प्रशासन नूं भी दित्ती हुई है। उन्हां ने कहा कि जेकर उन्हां नूं ते उन्हां दे परिवार नूं किसी भी तरह का कोई नुकसान हुंदा है ते पंजाब सरकार होवेगी इसकी जिम्मेवार। होर की गलबात हुई है, आओ मारदे इस पूरी खबर ते नजर। मैं सब तो पहला गुरु साहब का दोनों हाथ जोड़ के दिल दियां गहराइयां चों सिर नीवां करके धन्नवाद करदा। धन्नवाद करदा मैं पंजाब दे वासियां दा, पूरी दुनिया च वसदे पंजाबियां दा, जिन्हां दियां दुआवां ते जिन्हां दियां हल्लाशेरियां दी बदौलत बैंस ने सच्चाई दे नाल खड़ के झूठ दे खिलाफ लड़ाई लड़ी है, करप्शन दे खिलाफ लड़ाई लड़ी है। सो मैं जिथे पंजाबियों का धन्यवाद करदा, उत्थे मानयोग अदालत का जिन्हों मैं ऑलवेज कहा कि जे मेरे उत्ते 26 मुकदमे आ, 27 मुकदमे आ, ते मैनू मानयोग अदालत जिहड़ी जस्टिस का टैंपल आ, न्याय का मंदिर आ, उहदे च बैठा जज मेरे वास्ते देवता रब आ, मैनू न्याय मिलूगा। और मानयोग हाई कोर्ट ने जमानत देण समय जिहड़ियां महत्वपूर्ण टिप्पणियां कीतियां ने, जिन्हों लैके पूरे पंजाब के लोग अज इन्ना वड्डा प्यार देण वास्ते बरनाला जेल ते बरनाला जेल तो लैके आ लुधियाणा। सो मैं धन्नवाद करदा मानयोग अदालत का। और अज पंजाब के अंदर की आ, जिस तन लागे सोई जाने मैं 7 महीने कटे, अज पूरे 7 महीने होए आ, वो लोग जिन्हां ने अदालत वालों दिती हुई सज़ा पूरी करन तो बाद 22-22, 25-25 साल बंदी सिंह जिन्हां नूं रिहा करवाउण वास्ते चंडीगढ़ दे बॉर्डर दे उत्ते पक्का मोर्चा लग्गिया होया, उस तो बाद दे विच जीरा फैक्टरी, उस तो बाद दे विच गुरु ग्रंथ साहब का अपमान करन वाले लोगों नूं सजावां दवाउण वास्ते पक्का मोर्चा लाउण दी लोड़ पई। जबकि वोटां तो पहला ये चुटकी भी आउंदे सी, चुटकी ਵੀ ਅਸੀਂ ਇੱਦਾਂ ਫੜ ਕੇ ਅੰਦਰ ਦੇ ਦਿਆਂਗੇ। ਹੁਣ 11 ਮਹੀਨੇ ਹੋ ਗਏ ਲਾਅ ਐਂਡ ਆਰਡਰ ਸਿੱਧੂ ਮੂਸੇ ਵਾਲਾ ਭੇਟ ਚੜਿਆ, ਪੰਜਾਬ ਦੇ ਵਿੱਚ ਕੈਸੀ ਦੁਰਦਸ਼ਾ। ਲਤੀਫਪੁਰ ਕਹਿੰਦੇ ਸੀ ਹਰ ਬੰਦੇ ਦੇ ਸਿਰ 'ਤੇ ਛੱਤ ਹੋਊਗੀ, ਉਹ ਲਤੀਫਪੁਰ ਵਾਲਿਆਂ ਦਾ ਕੀ, ਤੁਸੀਂ ਉਹਨਾਂ ਨੂੰ ਬੇਘਰੇ ਕਰ ਦਿੱਤਾ, ਉਹ ਧਰਨਾ ਲਾਈ ਬੈਠੇ। ਸੋ ਮੈਂ ਇਹ ਲੁਧਿਆਣੇ ਦੀ ਪ੍ਰੈਸ ਆ, ਇਸ ਗੱਲ ਦੀ ਗਵਾਹ ਤੁਸੀਂ ਮੇਰੇ ਛੋਟੇ ਵੱਡੇ ਭਰਾ ਬੈਠੇ ਹੋ। ਜਿਹੜਾ ਕੰਮ ਲੁਧਿਆਣੇ ਦੇ ਕਿਸੇ ਸਰਕਾਰੀ ਦਫ਼ਤਰ ਦੇ ਅੰਦਰ, ਚਾਹੇ ਉਹ ਤਹਿਸੀਲ ਆ, ਨਗਰ ਨਿਗਮ ਆ, ਬਿਜਲੀ ਬੋਰਡ ਆ, ਉਹ ਕਚਹਿਰੀ ਆ, ਜਿਹੜਾ ਕੰਮ ਦੋਸਤੋ 3000-4000 ਰੁਪਇਆ ਰਿਸ਼ਵਤ ਦੇ ਕੇ, ਮੰਨ ਲਓ ਉਦਾਹਰਨ ਦੇ ਤੌਰ 'ਤੇ ਇੱਕ ਰਜਿਸਟਰੀ ਸੀ, ਉਹ 3000-5000 ਦੇ ਵਿੱਚ ਰਿਸ਼ਵਤ ਲੈ ਕੇ ਤਹਿਸੀਲਦਾਰ ਕੱਢ ਦਿੰਦਾ ਹੁੰਦਾ ਸੀ, ਅੱਜ ਚਰਮ ਸੀਮਾ 'ਤੇ ਪਹੁੰਚ ਗਿਆ ਕਰਪਸ਼ਨ, ਭ੍ਰਿਸ਼ਟਾਚਾਰ। ਅੱਜ 35,000 ਤੋਂ ਲੈ ਕੇ 70,000 ਰੁਪਈਏ ਤੱਕ ਹਰ ਤਹਿਸੀਲ ਦੇ ਵਿੱਚ, ਇਕੱਲਾ ਲੁਧਿਆਣਾ ਨਹੀਂ, ਪੰਜਾਬ ਦੇ ਲੋਕਾਂ ਦੀ ਜੇਬ ਕੱਟੀ ਜਾ ਰਹੀ ਹੈ, ਇਕੱਲੀ ਤਹਿਸੀਲ ਨਹੀਂ, ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ। ਮੈਂ ਪੰਜਾਬ ਦੇ ਲੋਕਾਂ ਨੂੰ ਯਕੀਨ ਦਵਾਉਣਾ, ਮੈਂ ਵਾਚਮੈਨ ਆ, ਇਮਾਨਦਾਰੀ ਨਾਲ ਵਾਚਮੈਨੀ ਕੀਤੀ ਆ, ਇਮਾਨਦਾਰੀ ਦੇ ਨਾਲ ਲੋਕਾਂ ਦੀ ਸੇਵਾ ਕੀਤੀ ਆ, ਅਤੇ ਕਰਪਟ ਬਿਊਰੋਕਰੇਸੀ ਦੇ ਖਿਲਾਫ, ਕਰਪਟ ਪੋਲੀਟੀਸ਼ੀਅਨ ਦੇ ਖਿਲਾਫ ਹਮੇਸ਼ਾ ਮੈਂ ਜੱਦੋਜਹਿਦ ਕੀਤੀ ਆ। ਮੈਂ ਪੰਜਾਬ ਦੇ ਲੋਕਾਂ ਨੂੰ ਯਕੀਨ ਦਵਾਉਣਾ, ਤੁਹਾਡਾ ਵਾਚਮੈਨ ਆ ਗਿਆ, ਨਿਸ਼ਚਿੰਤ ਹੋ ਜਾਓ, ਕਿਸੇ ਨੂੰ ਪੈਸੇ ਦੇਣ ਦੀ ਲੋੜ ਨਹੀਂ, ਮੈਂ ਨਾਲ ਚੱਲੂੰਗਾ ਤੁਹਾਡੇ, ਕਿਸੇ ਨੂੰ ਰਿਸ਼ਵਤ ਦਾ ਪੈਸਾ ਦੇਣ ਦੀ ਲੋੜ ਨਹੀਂ। ਉਹ ਪਾਰਟੀ
ਜਿਹੜੀ ਸਰਕਾਰ ਤੋਂ ਪਹਿਲਾਂ 0% ਟੋਲਰੈਂਸ ਔਨ ਕਰਪਸ਼ਨ ਕਹਿ ਕੇ ਆਈ ਸੀ, ਅੱਜ ਵੱਡੀਆਂ ਵੱਡੀਆਂ ਇਸ਼ਤਿਹਾਰਬਾਜ਼ੀਆਂ ਕਰਕੇ ਬੜਾ ਕੁਛ ਡਰਾਮੇਬਾਜ਼ੀ ਨੌਟੰਕੀ ਕੀਤੀ ਜਾ ਰਹੀ ਹੈ, ਪਰ ਅਸਲੀਅਤ ਮੇਰੇ ਨਾਲੋਂ ਵੱਧ ਮੇਰੇ ਸਤਿਕਾਰਯੋਗ ਮੀਡੀਆ ਦੇ ਦੋਸਤ ਜਾਣਦੇ ਆ। ਸੋ ਮੈਂ ਤੁਹਾਡਾ ਵੀ ਬੜਾ ਰਿਣੀ ਹਾਂ, ਤੁਸੀਂ ਆਲਵੇਜ਼ ਸੱਚ ਦੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਦੀ ਕਰਨ ਵਾਸਤੇ ਬਹੁਤ ਵੱਡਾ ਸਪੋਰਟ ਕੀਤਾ, ਥੈਂਕ ਯੂ ਵੈਰੀ ਮੱਚ। ਫਿਰ ਲੋਕਾਂ ਦੀ ਸੇਵਾ ਇਮਾਨਦਾਰੀ ਦੇ ਨਾਲ, ਚਾਹੇ ਬੈਂਸ ਦੇ ਉੱਤੇ ਕਹਿੰਦੇ 16 ਮੁਕੱਦਮਿਆਂ 'ਚ ਜ਼ਮਾਨਤ ਹੋ ਕੇ ਬੈਂਸ ਬਾਹਰ ਆਇਆ, 16 ਦਾ ਜ਼ਮਾਨਤ ਹੋਈ ਆ, ਹੈਗੇ 25-26 ਆ। ਜਦੋਂ ਮੁਕੱਦਮਿਆਂ ਤੋਂ ਢਿੱਡ ਭਰ ਜਾਂਦਾ ਨਾ, ਫਿਰ ਦੇਖਦੇ ਆ ਵੀ ਮੁਕੱਦਮਿਆਂ 'ਚੋਂ ਵੀ ਯਾਰ ਲੋਕ ਤਾਂ ਉਦੋਂ ਵੀ ਵੱਧ ਨਾਲ ਮੋਹ ਅਤੇ ਪਿਆਰ ਕਰਨ ਲੱਗ ਗਏ, ਅਤੇ ਫਿਰ ਆ ਜਾਂਦੇ ਆ ਵੀ ਹੁਣ ਤੇਰੀ ਖੇਡ ਖਤਮ। ਅੱਜ ਸਵੇਰੇ ਇੱਕ ਧਮਕੀ ਆਈ ਮੇਰੇ ਅਫੀਸ਼ੀਅਲ ਪੇਜ ਦੇ ਉੱਤੇ ਕਿ ਤੇਰਾ ਖੇਡ ਖਤਮ, ਆ ਜਾ ਬਾਹਰ ਆ ਗਿਆ, ਹੁਣ ਨਹੀਂ ਤੈਨੂੰ ਛੱਡਦੇ। ਮੈਂ ਦੱਸਣਾ ਚਾਹੁੰਦਾ, ਮੈਂ ਕਿਸੇ ਗਿੱਦੜ ਧਮਕੀ ਤੋਂ ਡਰਨ ਵਾਲਾ ਨਹੀਂ ਗਾ। ਮੇਰਾ ਆਖਰੀ ਸਵਾਸ, ਮੇਰੇ ਖੂਨ ਦਾ ਆਖਰੀ ਕਤਰਾ ਪੰਜਾਬ ਦੇ ਲੋਕਾਂ ਦੀ ਸੇਵਾ ਖਾਤਰ ਆ। ਤੁਸੀਂ ਸੋਚਦੇ ਹੋਵੋ ਵੀ ਭਾੜੇ ਦੇ ਟੱਟੂਆਂ ਕੋਲੋਂ ਧਮਕੀਆਂ ਦਵਾ ਕੇ ਤੁਸੀਂ ਇਸ ਕਾਫਲੇ ਨੂੰ ਰੋਕ ਲਓਗੇ, ਤੁਸੀਂ ਗਲਤ ਫਹਿਮੀ ਦੇ ਵਿੱਚੋਂ, ਇਹ ਗਲਤ ਫਹਿਮੀ ਦੂਰ ਕਰ ਲਓ। ਮੈਂ ਉਹ ਜਿਹੜੀ ਥਰੈਟ ਆਈ, ਬੜੇ ਬੈਂਸ ਸਾਹਿਬ ਨੇ ਉਹ DGP ADGP ਸਿਕਿਉਰਿਟੀ ਐਂਡ CP ਲੁਧਿਆਣਾ ਨੂੰ ਦੇਤੀ ਆ, ਔਰ ਜੇ ਕੋਈ ਮੇਰੇ ਟੱਬਰ ਦੇ ਮੈਂਬਰ ਨੂੰ ਕੋਈ ਹੋਇਆ ਤਾਂ ਸਿੱਧੇ ਤੌਰ 'ਤੇ ਸਰਕਾਰ ਦੀ ਜ਼ਿੰਮੇਵਾਰੀ ਹੋਊ। ਉੱਧਰੋਂ ਰਿਹਾਈ ਹੋ ਰਹੀ ਆ, ਉੱਧਰੋਂ ਤੁਰੰਤ ਥਰੈਟਸ ਆ ਰਹੇ ਆ। ਇਹਦਾ ਮਤਲਬ ਆ ਕਿ ਆਪਣੇ ਵਿਰੋਧ ਦੇ ਵਿੱਚ ਕੋਈ ਉੱਠਣ ਵਾਲੀ ਸੰਭਾਵੀ ਆਵਾਜ਼ ਨੂੰ ਦਬਾਉਣ ਵਾਸਤੇ ਤੁਸੀਂ ਘਟੀਆ ਹੱਥਕੰਡਿਆਂ 'ਤੇ ਉਤਰੇ ਹੋ। ਸੋ ਮੈਂ ਫਿਰ ਦੋਸਤੋ ਬਹੁਤ ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ। ਦੇਖੋ ਸਭ ਤੋਂ ਪਹਿਲਾਂ ਇਹ ਕਾਫਲਾ ਪਰਮਿੰਦਰ ਜੀ ਛੱਡਦੇ ਵੀ ਆ, ਆਉਂਦੇ ਵੀ ਆ, ਅੱਜ ਬਹੁਤ ਸਾਰੇ ਛੱਡੇ ਹੋਏ ਫਿਰ ਸ਼ਾਮਿਲ ਹੋ ਗਏ ਆ ਕੇ ਨਗਰ ਨਿਗਮ ਦੀ ਚੋਣ ਅਤੇ ਜਲੰਧਰ ਦੀ ਉਪ ਚੋਣ। ਪੰਜਾਬ ਦੇ ਅੰਦਰ ਨਗਰ ਨਿਗਮ ਦੀਆਂ ਚੋਣਾਂ ਆਉਣੀਆਂ ਨੇ, ਫਿਰ ਬਾਈ ਇਲੈਕਸ਼ਨ ਜਲੰਧਰ ਹੈਗੀ MP ਦੀ। ਸੋ ਇਹ 11 ਮਹੀਨਿਆਂ ਦੇ ਵਿੱਚ ਲੋਕਤੰਤਰ ਨੇ ਇੱਕ ਮਹਾਨ ਸ਼ੀਸ਼ਾ, ਲੋਕਤੰਤਰ ਬੜਾ ਮਹਾਨ ਆ, ਉਹਨੇ ਇਸ ਵਾਰ 2022 ਦੇ ਵਿੱਚ ਉਹਨੇ 2022 ਦੀ ਇਲੈਕਸ਼ਨ ਦੇ ਵਿੱਚ ਦੋ ਧਿਰਾਂ ਨੂੰ ਸਬਕ ਸਿਖਾਇਆ, ਦੋ ਧਿਰਾਂ ਨੂੰ। ਪਹਿਲੀ ਧਿਰ ਕਿਹੜੀ ਆ? ਮਹਾਨ ਲੋਕਤੰਤਰ ਨੇ ਜਿਹਨਾਂ ਨੂੰ ਸਬਕ ਸਿਖਾਇਆ, ਪਹਿਲੀ ਧਿਰ ਆ ਸਥਾਪਿਤ ਪਾਰਟੀਆਂ ਜਿਨ੍ਹਾਂ ਨੇ ਲੰਬਾ ਸਮਾਂ ਪੰਜਾਬ 'ਤੇ ਰਾਜ ਕੀਤਾ, ਅਕਾਲੀ ਅਤੇ ਕਾਂਗਰਸ। ਦੂਜੀ ਧਿਰ ਹੈਗੀ ਆ ਪੰਜਾਬ ਦੇ ਲੋਕ, ਜਿਹੜੇ ਝੂਠੀਆਂ ਗੱਲਾਂ 'ਚ ਆ ਗਏ, ਇਹਨਾਂ ਨੂੰ ਵੋਟਾਂ ਪਾ ਕੇ 92 'ਚ ਤਾਂ ਗਏ। ਅੱਜ ਪਿੱਟਦੀ ਆ ਪੰਜਾਬ ਦੀ ਜਨਤਾ ਵੀ ਯਾਰ ਸਾਡੇ ਨਾਲ ਤਾਂ ਬੜਾ ਮਾੜਾ ਹੋ ਗਿਆ, ਇਹ ਤਾਂ ਸਾਨੂੰ ਕਹਿੰਦੇ ਕੁਛ ਸੀ, ਨਿਕਲੇ ਕੁਛ। ਇਹ ਲੋਕਤੰਤਰ ਦੀ ਮਹਾਨਤਾ, ਉਹਨੇ ਦੋ ਲੋਕਾਂ ਨੂੰ ਅਕਲ ਸਿਖਾਈ, ਪਹਿਲਾਂ ਸਥਾਪਿਤ ਧਿਰ ਨੂੰ, ਕਿ ਜੇ ਲੋਕ ਤੁਹਾਨੂੰ ਸਰਕਾਰ ਦਿੰਦੇ ਆ ਤਾਂ ਬੰਦਿਆਂ ਵਾਂਗੂ ਇਮਾਨਦਾਰੀ ਦੇ ਨਾਲ ਸਰਕਾਰ ਚਲਾ ਲਓ। ਅਤੇ ਦੂਜੀ ਲੋਕਤੰਤਰ ਨੇ ਮੱਤ ਦਿੱਤੀ ਹੈ ਪੰਜਾਬ ਦੇ ਵੋਟਰ ਨੂੰ ਕਿ ਭਾਈ ਬਿਨਾਂ ਜਾਂਚੇ ਪਰਖੇ ਵੋਟ ਨਾ ਪਾਓ, ਜਿਹੜਾ ਤੁਹਾਨੂੰ ਆ ਕੇ ਲਾਰੇ ਟਪਾਰੇ ਲਾਉਂਦਾ, ਤੁਹਾਨੂੰ ਹਸੀਨ ਸੁਪਨੇ ਫਿਊਚਰ ਦੇ ਦਿਖਾਉਂਦਾ, ਕਦੇ ਉਹਨਾਂ ਦੇ ਆਖੇ ਨਾ ਲੱਗੋ। ਮੈਨੂੰ ਕੋਈ ਕਹਿ ਦੇਵੇ ਅੱਜ ਕੋਈ ਸੱਜਣ MLA ਜਿਹੜਾ ਕੋਈ ਮੋਬਾਈਲ ਠੀਕ ਕਰਨ ਵਾਲਾ, ਕੋਈ ਵਪਾਰੀ ਬਣ ਗਿਆ, ਕੋਈ ਦੂਜਾ, ਮੈਨੂੰ ਕੋਈ ਬੰਦਾ ਕਹਿ ਦੇਵੇ ਵੀ ਬੈਂਸ ਤੂੰ ਮੋਬਾਈਲ ਠੀਕ ਕਰ ਦੇ, ਮੈਂ ਦੋਸਤੋ ਮੋਬਾਈਲ ਕਿੱਦਾਂ ਠੀਕ ਕਰ ਲਊਂਗਾ? ਕਰ ਸਕਦਾ ਮੈਂ ਮੋਬਾਈਲ ਠੀਕ? ਨਹੀਂ ਨਵਰ। ਉਹ ਕਿਸੇ ਜਿਹੜੇ ਦੂਜੇ ਬਣਾ ਤੇ ਲੋਕਤੰਤਰ ਦੀ ਮਹਾਨਤਾ ਦੇ ਵਿੱਚ ਉਹ ਵੋਟਰ, ਦੂਜੇ MLA ਜਿਹੜੇ ਬਣ ਗਏ ਉਹ ਕਿੱਦਾਂ ਇਹ ਬਿਊਰੋਕਰੇਸੀ ਨੂੰ ਲੋਕਾਂ ਦੇ ਕੰਮ ਫ੍ਰੀ ਕਰਾਉਣ ਵਾਸਤੇ ਤੋਰ ਲੈਣਗੇ? ਇਹ ਤਜਰਬਾ, ਗੈਰ ਤਜਰਬੇਕਾਰ ਸਰਕਾਰ ਪੰਜਾਬ ਦੇ ਅੰਦਰ ਹਾਹਾਕਾਰ ਮੱਚੀ ਆ। ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਜ਼ਰੀਏ, ਪੰਜਾਬ ਦਾ ਖਜ਼ਾਨਾ ਕਿੱਦਾਂ ਭਰਨਾ? 5 ਲੱਖ ਕਰੋੜ ਰੁਪਈਏ ਦੇ ਕਰੀਬ ਪੰਜਾਬ ਕਰਜ਼ਈ ਆ। ਸਭ ਤੋਂ ਪਹਿਲਾਂ ਪੰਜਾਬ ਦੇ ਪਾਣੀ ਦੀ ਕੀਮਤ ਵਸੂਲ, ਸ਼ੁਰੂਆਤ ਦਿੱਲੀ ਤੋਂ, ਜਿਹਦੇ ਵਾਸਤੇ ਕੇਜਰੀਵਾਲ ਸਾਹਿਬ ਕਮਿਟਮੈਂਟ ਕਰਕੇ ਗਏ ਸੀ 2017 ਦੇ ਅੰਦਰ ਕਿ 0.2 MAF ਪਾਣੀ ਮੈਂ ਕੀਮਤ ਭੇਜੂੰਗਾ, ਫਿਰ ਰਾਜਸਥਾਨ ਅਤੇ ਹਰਿਆਣੇ ਤੋਂ ਲਿਓ ਤੁਸੀਂ। ਸੋ ਮੈਂ CM ਪੰਜਾਬ ਨੂੰ ਬੇਨਤੀ ਕਰਦਾ, ਦਿੱਲੀ ਨੂੰ ਮੁਫ਼ਤ ਦੇ ਵਿੱਚ ਜਾ ਰਹੇ ਪਾਣੀ ਦੀ ਕੀਮਤ ਵਸੂਲ ਕਰਨ ਲਈ ਬਿੱਲ ਭੇਜਣ, ਅਤੇ ਕੀਮਤ ਗੁਰਾਈ ਕਰਨ ਤੋਂ ਬਾਅਦ ਫਿਰ ਰਾਜਸਥਾਨ ਅਤੇ ਹਰਿਆਣੇ ਦੀ ਵਾਰੀ। ਤੁਹਾਡੇ ਪਿਤਾ ਜੀ
ਤੁਹਾਨੂੰ ਕਹਿ ਦੇਣਗੇ ਵੀ ਤੂੰ ਘਰ ਛੱਡ ਕੇ ਕਿਸੇ ਚਾਚੇ ਤਾਏ ਦੇ ਘਰ 'ਚ ਚਲਿਆ ਜਾ, ਨਹੀਂ ਕਹਿ ਸਕਦੇ। ਇਹ ਮਨ ਘੜਤ ਗੱਲਾਂ, ਇਹ ਮੈਂ ਉਹਦੀ ਗੱਲ ਦੱਸ ਰਿਹਾ। ਮੈਂ ਕਿਸੇ ਬੰਦੇ ਨੂੰ ਜ਼ੋਰ ਜ਼ਬਰਦਸਤੀ ਰੱਖ ਨਹੀਂ ਸਕਦਾ। ਮੈਂ ਕਿਸੇ ਨੂੰ ਆਪਣੀ ਪਾਰਟੀ ਦੇ ਵਿੱਚੋਂ ਦੂਜੀ ਪਾਰਟੀ 'ਚ ਭੇਜਾਂ, ਜਿਹੜੀ ਮੈਂ ਉਦਾਹਰਨ ਦਿੱਤੀ ਆ ਵੀ ਬਾਪੂ ਆਪਣੇ ਪੁੱਤ ਨੂੰ ਕਹਿੰਦਾ ਨਹੀਂ ਵੀ ਤੂੰ ਚਾਚੇ ਦੇ ਘਰੇ ਜਾ ਕੇ ਰਹਿ ਲਾ। ਇਹ ਨਿਰਮੂਲ ਗੱਲਾਂ ਨੇ। ਕਾਫਲਾ ਰੋਹਿਤ, ਕਾਫਲਾ ਇਹ ਟੁੱਟਦਾ ਬਣਦਾ, ਟੁੱਟਦਾ ਵੱਡਾ ਹੁੰਦਾ, ਛੋਟਾ ਹੁੰਦਾ, ਪਰ ਸੱਚ ਦਾ ਯੈਸ ਬੈਂਸ ਹੋਵੇ ਜੇਲ੍ਹ ਦੇ ਵਿੱਚ ਅਤੇ ਉਹ ਲੋਕ ਜਿਹੜੇ ਛੱਡ ਕੇ ਚਲੇ ਗਏ। ਅੱਜ ਪੰਜਾਬ ਦੀ ਜਨਤਾ ਥੂ ਥੂ ਕਰਦੀ ਆ ਉਹਨਾਂ ਦੇ ਉੱਤੇ ਕਿ ਮਾੜੇ ਸਮੇਂ ਦੇ ਵਿੱਚ ਸਾਥੀ ਪਰਖੇ ਜਾਂਦੇ ਆ। ਜੇ ਮੈਂ ਜੇਲ੍ਹ 'ਚ ਹਾਂ, ਏਦੂ ਵੱਡੀ ਪਰਖ ਦੀ ਘੜੀ ਹੋਰ ਕਿਹੜੀ ਆਉਣੀ ਸੀ? ਇਹ ਮੈਂ ਕਿੱਦਾਂ ਕਹਿ ਦਊਂ, ਅਸੀਂ ਗੱਠਜੋੜ ਨਹੀਂ ਕਰਾਂਗੇ। ਰਾਜਨੀਤੀ ਆ ਪੰਜਾਬ ਦੇ ਅੰਦਰ ਚੰਗੇ ਕੰਮ ਕਰਨ ਵਾਸਤੇ, ਪੰਜਾਬ ਨੂੰ ਬਿਹਤਰੀ ਦੇ ਦਰਜੇ 'ਤੇ ਲਿਜਾਣ ਵਾਸਤੇ, ਪੰਜਾਬ ਦੇ ਲੋਕਾਂ ਨੂੰ ਚੰਗੀਆਂ ਸਹੂਲਤਾਂ ਮੁਹੱਈਆ ਕਰਾਉਣ ਵਾਸਤੇ, ਭ੍ਰਿਸ਼ਟਾਚਾਰ ਨੂੰ ਨਕੇਲ ਪਾਉਣ ਵਾਸਤੇ ਦੋਸਤ ਪਾਵਰ ਦੀ ਬੜੀ ਜ਼ਰੂਰਤ ਹੈ। ਮੈਂ ਕਿੱਦਾਂ ਕਹਿੰਦਾ ਵੀ ਅਸੀਂ ਗੱਠਜੋੜ ਨਹੀਂ ਕਰਾਂਗੇ? ਕਰਾਂਗੇ ਪੰਜਾਬ ਤੇ ਪੰਜਾਬ ਦੇ ਲੋਕਾਂ ਦੇ ਭਲੇ ਦੀ ਖਾਤਰ। ਜਿਹੜੀ ਧਿਰ ਚੰਗੀ, ਮੈਂ ਕਿਹਾ ਜਿਹੜੀ ਧਿਰ ਚੰਗੀ ਹੋਊਗੀ, ਕਹਿ ਤਾਂ ਦਿੱਤਾ, ਜਿਹੜਾ ਪੰਜਾਬ ਪੰਜਾਬ ਦੇ ਲੋਕਾਂ ਦਾ ਭਲਾ ਸੋਚੀ ਹੋਊ। ਲੋਕਤੰਤਰ ਨੇ ਅਕਲ ਸਿਖਾਈ, ਕਿਹਾ ਮੈਂ ਵੀ ਅਕਲ ਸਿਖਾ ਦੀ ਵੀ ਬੰਦੇ ਬਣ ਕੇ ਰਾਜ ਚਲਾਓ ਜਦੋਂ ਤੁਹਾਨੂੰ ਲੋਕ ਸਤਾ ਦਿੰਦੇ। ਐਮ ਪੀ ਵੀ ਜ਼ਰੂਰ ਲੜਾਂਗੇ ਛੋਟੇ ਵੀਰ। ਪਿਛਲੀ ਵਾਰੀ 3,10,000 ਪਹਿਲਾਂ ਉਦੋਂ ਕਾਰਪੋਰੇਸ਼ਨ ਆ, ਬਾਈ ਇਲੈਕਸ਼ਨ ਜਲੰਧਰ ਆ। ਤੁਹਾਡਾ ਸਫ਼ਰ ਕਾਰਪੋਰੇਸ਼ਨ ਤੋਂ ਸ਼ੁਰੂ ਹੋਇਆ ਸੀ, ਹੁਣ ਕਾਰਪੋਰੇਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਿਹੜਾ ਕਾਰਪੋਰੇਸ਼ਨ ਦੀ ਇਲੈਕਸ਼ਨ ਕੱਲੀ ਲੁਧਿਆਣਾ ਨਹੀਂ, ਅਸੀਂ ਪੰਜਾਬ ਦੀਆਂ ਸਾਰੀਆਂ ਨਗਰ ਨਿਗਮਾਂ ਲੜਾਂਗੇ, ਲੁਧਿਆਣਾ ਪੂਰੇ ਦਲ ਬਲ ਦੇ ਨਾਲ ਲੜਾਂਗੇ। ਉਹ ਲੋਕ ਜਿਹੜੇ ਸੋਚਦੇ ਆ ਵੀ 2022 ਵਾਲੀ ਸੁਨਾਮੀ ਦੁਬਾਰਾ ਆਊਗੀ, ਉਹ ਗਲਤ ਫਹਿਮੀ 'ਚ ਆ। ਉਹ ਸੁਨਾਮੀ ਆ ਹਟੀ 89 ਦੇ ਵਿੱਚ, ਲੁਧਿਆਣਾ ਤੋਂ ਪਾਰਲੀਮੈਂਟ ਮੈਂਬਰ ਬੀਬੀ ਬੁਲਾਰਾ ਜਿੱਤੇ ਸੀ, ਸਿਮਰਨਜੀਤ ਸਿੰਘ ਮਾਨ ਤਰਨ ਤਾਰਨ ਤੋਂ ਜਿੱਤੇ ਸੀ, ਉਦੋਂ ਸੁਨਾਮੀ ਆਈ ਸੀ। ਹੁਣ 2022 ਦੇ ਵਿੱਚ ਸੁਨਾਮੀ ਆਈ ਹੈ। ਇਹ ਲੋਕ ਨੈਵਰ ਨੈਵਰ ਨੈਵਰ, ਸੁਨਾਮੀ ਹਰ ਸਾਲ ਨਹੀਂ ਆਉਂਦੀ। 101% ਲੋਕਾਂ ਨੇ ਦੇਖ ਲਿਆ 11 ਮਹੀਨਿਆਂ ਦੇ ਵਿੱਚ, ਤੁਲਨਾ ਹੋਈ ਆ ਕੰਮ ਦੀ, ਤੁਲਨਾ ਹੋਈ ਆ। ਬੰਦਾ 5-4 ਦੁਕਾਨਾਂ ਤੇ ਜਾਂਦਾ, ਫਿਰ ਤੁਲਨਾ ਕਰਦਾ ਵੀ ਫਲਾਨੀ ਦੁਕਾਨ ਦਾ ਸਮਾਨ ਬੜਾ ਚੰਗਾ। ਇਹ 11 ਮਹੀਨਿਆਂ ਦੇ ਵਿੱਚ ਤੁਲਨਾ ਹੋਈ ਆ ਵੀ ਬੈਂਸ ਲੋਕਾਂ ਦੇ ਕੰਮ ਕਿੱਦਾਂ ਕਰਾਉਂਦਾ ਸੀ ਤੇ ਨਵੀਂ ਸਰਕਾਰ ਦੇ ਨਵੇਂ ਨਵੇਂ ਦੇ ਕਿੱਦਾਂ ਕਰਾਉਂਦੇ ਆ, ਤੁਲਨਾ ਕੀਤੀ ਆ ਲੋਕਾਂ ਨੇ। ਨਵੀਂ ਸ਼ੁਰੂਆਤ ਹੋਊਗੀ ਬੈਂਸ ਦੀ ਅੱਜ ਤੋਂ। 101% ਕਾਬਲ ਦੇ ਜੰਮਿਆਂ ਨੂੰ ਨਿਤ ਮਹਿਮਾਨ ਦਾ ਪਹਿਲਾਂ ਕਹਿੰਦਾ ਵੀ ਕਿਸੇ ਨੂੰ ਦਵਾਨੀ ਦੇਣ ਦੀ ਲੋੜ ਨਹੀਂ, ਮੈਂ ਕੰਮ ਫ੍ਰੀ 'ਚ ਕਰਾ ਕੇ ਦਊਂ ਸਾਰਿਆਂ ਦੇ। ਲੁਧਿਆਣੇ ਤੋਂ ਏਵਨ ਪੰਜਾਬੀ ਚੈਨਲ ਲਈ ਪ੍ਰਦੀਪ ਭੰਡਾਰੀ ਦੀ ਰਿਪੋਰਟ।